अज मेरी मासी का मुंडा आ रहा है तो वो करते हैं प्रैंक। तो गाइस मैं जिंदरा मार दिता हुआ आ वेखो भाभी दा आया ना गोल्डन है तो गोल्डन आडा नहीं सनी मन मेरी गल बिनी ब्लॉग वेंदा ही मामा शर्मा आ गया सत श्रीकाल जी स्वागत है तुहाड़े अपने यूट्यूब चैनल लवली कोहाली दे विच। ते मैं उम्मीद करदा तुसी सारे जणे ठीक होवोगे ते चढ़दी कला दे विच होवोगे। दिमाग च आइडिया आ गया मैं कहा उदां ही कम कर लैने अज दा व्लॉग हैगा आ। अज मेरी मासी दा मुंडा आ रहा आ ते ओह रस्ते दे विच आ गया आ। उहने मैनूं फोन कर दित्ता सी आटो ते आ रहा आ ते मैनूं कहिंदा घरे आ। मैं कहा हाँ मैं घरे आ, थोड़े टाइम तक उहने आ जाणा आ ते मैं लगा हुण घर दा जिंदरा मारन बाहरों ते उहदे नाल करदे आ प्रैंक ते वेहले उहदे रिएक्शन किहो जिहे हुंदे आ जदों मैनूं वेखूगा वी मैं घर ते है नहीं आ जिंदरा वजा है तो क्या मैं घर ही। सो मैं लगा जिंदरा मारन। तो गाइस मैं जिंदरा मार दिता हुआ आ वेखो तो हूँ मैं लगा लुगण लुग के तो मैं वीडियो बनावगा वो भला वो रिएक्शन किदा दे होंगे क्योंकि उन्हें जो मैं फोन किया तो मैंने कहा मैं घरें आ जा तो हूँ जो जिंदरा लगा वेखूगा वेख दिया की करता तुरिया आन दिया साढ़े घर वालू तो मैं हूँ लुगया पिया हाँ तो लुग के मैं वीडियो बना आ गया जी मैं विखा तुम उन्होंने कुछ नहीं पता मूंह ठाण किया फोन करन दे मैनू बिच गाइस मैं पिछे हो जा मैंने फोन करें मैं चुक ले लिया बेच फोन करें डे पसीनो पसीने पेड़ चले गए उधर साला पर्स लादा मम्मी वाला लाया घर वाले फोन से फोन करते ने चल जाने मेरे भरा दा गुस्सा तेरी किता भरा गुस्सा की थी कि किन्ने नहीं लेके नहीं आंदे यार बंदे बड़े खराब जे मजाक कर लिए करना चाहिए प्रोहने बाद चलो पहले ला लेंगे चलो गाइस पानी पीने पीवा पहले तो मैं भी पीवा पसीने तो हिसाब ला लो भी प्रैंक मेनू महंगा पै गया है गर्मी बड़ी। सो हुण भरा नूं प्या दित्ता आ चाह ते पानी पियाया ना yes. पूरी सेवा कीती आ ते मेन मस्कत बाई दा ए आ के बाई दा आ गया आ व्याह कमेंटां च सब तों पहले ते वीरे नूं वधाई दे दिओ ते शॉपिंगां हो गईआं शुरू हुण असीं लैण जा रहे आ बाई दा कोट पेंट जिहड़ा इहने व्याह वाले दिन पाउणा है। मैं इहनूं सलाह दित्ती सी शेरवानी पा पर शेरवानी इहनूं फबड़ी नहीं सी सोखना कद ही बणाईदा मेरे अगू हुण बाई पाएगा कोट पेंट ते बाई ने नैट ते डिजाइन वेख्या आ जिद फड़ी आ मैं कोट पेंट पाउणा ते पाउणा ही उह आ हुण उहदे नाल दा कपड़ा लवांगे उस कलर नाल दा कपड़ा लवांगे ते वेखदे सानूं किन्ने च पैंदा आ कोट पेंट क्योंकि बणिया बणाता नहीं लैणा अगे ना एक वारी इहनूं बणिया बणाता लै के दित्ता सी उस कोट पेंट च इहनूं वेख के गुस्सा चढ़दा सी क्यों पाया ई मतलब कि आ मोढे इत्थे हुंदे सी इन्ना चौड़ा सी चलिए चलो
ਸੋ ਵਲੌਗ ਨੂੰ ਵੇਖਦੇ ਰਹੋ ਪੂਰਾ ਖੁਸ਼ ਹੀ ਮੁੰਡਾ ਹੁਣ ਇਹਦੇ ਲਈ ਵੇਖਣ ਲੱਗੇ ਆ ਪੈਂਟ ਕੋਟ ਵੇਖੀਏ ਆ ਜਾ ਫਿਰ ਮੈਰੀ ਗੂਗਲ ਤੇ ਸਰਚ ਦਿਆਂ ਕਰ ਨਾ ਵੇਖ ਕਿੱਡੇ ਕਿੱਡੇ ਵਧੀਆ ਕੱਪੜੇ ਤੇਰੇ ਕੋ ਇੱਥੋਂ ਵੇਖ ਲਾ ਭਾਈ ਨੇ ਕਿਹਾ ਐ ਗੂਗਲ ਤੇ ਸਰਚ ਡਿਆ ਹੀ ਕਰਨਾ ਓਏ ਆ ਵੀ ਵਧੀਆ ਯਾਰ ਆ ਵੀ ਵਧੀਆ ਆ ਵੀ ਕਿਹਨ ਡਾਣਾ ਆ ਇੱਥੇ ਹੈਗਾ ਯਾਵੇ ਆ ਗਈ ਹਾਲ ਥੱਲੇ ਅੰਨੇ ਦਾ ਕੱਢੀ ਛੇ ਆ ਜੁੜ ਭਾਜੀ ਇਹਦਾ ਜਿਹੜੇ ਇੱਕ ਵਾਸਕਟ ਹੁੰਦੀ ਉਹ ਵੱਖਰਾ ਬਣਾਉਣੀ ਪੈਂਦੀ ਡਿਜ਼ਾਈਨਦਾਰ ਹੁੰਦੀ ਜਿਹੜੀ ਥੱਲੇ ਉਹ ਪ੍ਰਿੰਟਾਂ ਵਿੱਚ ਆਉਂਦੀ ਅੱਛਾ ਉਹ ਉਹਨਾਂ 'ਚ ਜਿਹੜੀ ਮਰਜ਼ੀ ਡਿਜ਼ਾਈਨ ਕਰ ਲਈ ਹੈ ਨਾ ਉਹ ਵੀ ਠੀਕ ਆ ਇਹ ਤਾਂ ਮੇਰੀ ਗੱਲ ਸਰ ਵਾਸ ਕਲਰ ਵਾਲੀ ਵਾਸਕਟ ਪਾਉਣੀ ਆ ਕਲਰ ਵਾਲੀ ਠੀਕ ਆ ਠੀਕ ਆ ਵਿਆਹ ਵਾਲੇ ਮੁੰਡੇ ਨੂੰ ਵਿਆਹ ਵਾਲੇ ਮੁੰਡੇ ਨੂੰ ਨਹੀਂ ਫੱਪਦੀ ਤੁਸੀਂ ਜੇ ਬਰਾਤ ਤੇ ਬਾਣੀ ਆ ਨਾ ਤੇ ਫਿਰ ਸੇਮ ਹੀ ਸਿੰਪਲ ਹੀ ਪਾਉਣਾ ਸੇਮ ਸਿੰਪਲ ਪਾ ਠੀਕ ਆ ਇਹ ਆਂਦਾ ਉਹ ਵਾਸਕਟ ਜੀ ਇੱਕ ਹੁੰਦੀ ਨਾ ਜਿਹੜੀ ਕਲਰਫੁਲ ਜੀ ਉਹ ਨਹੀਂ ਉਹ ਮੇਰੇ ਵਰਗੇ ਨੇ ਜਦੋਂ ਤੇਰਾ ਵਿਆਹ ਵੇਖਣਾ ਉਹ ਮੈਂ ਪਾਉਂਗਾ ਠੀਕ ਆ ਤੂੰ ਕੋਟ ਪੈਂਟ ਪਾਉਣਾ ਅਰੇ ਜਾ ਡਬਲ ਜਿਬਾ ਆ ਕਿਹੜਾ ਆਹ ਡਬਲ ਜਿਬਾ ਉਹ ਤਾਂ ਭਾਈ ਸਿੰਗਲ ਲਵਾ ਲਓ ਉਹਦਾ ਕੀ ਆ ਹੁਣ ਮੇਰੀ ਗੱਲ ਸੁਣ ਇਹ ਲੈਣਾ ਡਨ ਹੋ ਗਿਆ ਨਾ ਡਨ ਠੀਕ ਆ ਆਪਣੀ ਮਾਨ ਫੋਟੋ ਭੇਜ ਲਾ ਭਾਈ ਇਹ ਵੀ ਕੱਢ ਦੋ ਆ ਆ ਵੀ ਵਧੀਆ ਹੀ ਆ ਆ ਹੀ ਆ ਭੇਜ ਆ ਫੋਟੋ ਆ ਵੇ ਭੇਜ ਆਪਣੀ ਮਾਨ ਦੋਵੇਂ ਫੋਟੋਆਂ ਇਹ ਕਿਹੜਾ ਕਪੜਾ ਭਾਈ ਟੀਆਰ ਭਾਜੀ ਹੁੰਦਾ ਸਾਰੇ ਉਹੀ ਆ ਕਪੜਾ ਵਧੀਆ ਹੈ ਕਪੜਾ ਨਹੀਂ ਖਰਾਬ ਹੁੰਦਾ ਕਪੜਾ ਉਸ ਹਿਸਾਬ ਨਾਲ ਦਿਓ ਕਿ ਪਤਾ ਲੱਗ ਜਾਏ ਬਾਅਦ ਚ ਇੱਕ ਹੋਰੀ ਪਾਣਾ ਵਿਆਹ ਦੀ ਪਾਣੀ ਬਸ ਟੇਲਰ ਨੇ ਜਾਣ ਬਾਣੀ ਕਪੜੇ ਜੇ ਹਾਂ ਮੈਨੇ ਇਹ ਗੱਲ ਹੈਗੀ ਆ ਆਪਣੇ ਕੋ ਕਿਹੜਾ ਟੇਲਰ ਹੁਣ ਯਾਰ ਰੂਹ ਪਾ ਦੇ ਇਸ ਉੱਚ ਕੱਢ ਕੇ ਪਿੰਕਿਸ਼ ਜਾਂ ਮਾਰਦਾ ਪਿਆ ਕਲਰ ਹੈ ਵੀ ਖੇਚਲੀ ਫੋਟੋ ਕੱਪੜੇ ਯਾਰ ਵਧੀਆ ਵਾ ਵਧੀਆ ਆ ਆ ਉਹ ਉਸ ਹਿਸਾਬ ਨਾਲ ਉਹ ਕੱਪੜਾ ਠੀਕ ਆ ਠੀਕ ਹੈ ਵੀਰੇ ਸੋ ਇਹ ਠੀਕ ਹੈ ਡਨ ਹੋ ਗਿਆ ਪਰਮਿਸ਼ਨ ਲੈ ਲੈ ਕਰੀ ਕਰ ਦੇਖਿਓ ਕੋਟ ਪੈਣ ਦਾ ਕੱਪੜਾ ਯਾਰ ਤੂੰ ਆ ਨਹੀਂ ਠੀਕ ਹੈ ਉਹ ਸੁੱਤੇ ਨੇ ਯਾਰ ਤੂੰ ਮਾੜਾ ਦੇਖ ਲੋ ਮੈਂ WhatsApp ਤੇ ਫੋਟੋ ਭੇਜੀ ਮਾੜੀ ਦੇਖਿਓ ਲੱਗੇ ਵੇਖਾਂ ਓ ਮੈਂ ਵਲੌਗ ਤੇ ਨਹੀਂ ਬਣਾਣਾ ਹਾਂ ਬਣਾਣਾ ਬਸ ਕੋਈ ਗਲਤ ਨਹੀਂ ਸਹੀ ਲੱਗਣਾ ਮਾਮਾ ਕੱਲਾ ਵਿਆਹ ਚ ਜਗਨ ਦੇਣਾ ਤੂੰ ਵੇਖਣਾ ਅਸੀਂ ਲੈ ਲਿਆ ਹੋਇਆ ਕੋਟ ਦਾ ਕੱਪੜਾ ਤੇ ਵੀਰ ਬਹੁਤ ਜ਼ਿਆਦਾ ਖੁਸ਼ ਹੈ ਸਮਾਈਲ ਤੋਂ ਤੁਸੀਂ ਹਿਸਾਬ ਲਾ ਲਓ ਤੇ ਮਤਲਬ ਕਿ ਹੁਣ ਅਸੀਂ ਦੇਣਾ ਆ ਸੀਪਣਾ ਤੇ ਵੇਖਦੇ ਆ ਸਵਾਈ ਵਾਲਾ ਕਿੰਨੇ ਪੈਸੇ ਲੈਂਦਾ ਅਜੇ ਸੀਜ਼ਨ ਤਾਂ ਨਹੀਂ ਹੈਗਾ ਮੇਰੇ ਹਿਸਾਬ ਨਾਲ ਪੈਸੇ ਜੈਨੂਅਨ ਹੀ ਲਏਗਾ ਬਾਕੀ ਉੱਥੇ ਜਾ ਕੇ ਪਤਾ ਲੱਗੂਗਾ ਪੈਸੇ ਕਿੰਨੇ ਲੈਂਦਾ ਆ ਮੇਰੇ ਹਿਸਾਬ ਨਾਲ ਤੇਰਾ ਘੱਟੋ ਘੱਟ ਨਹੀਂ ਵੀਰੇ 8-9 ਹਜ਼ਾਰ ਚ ਬਣ ਜਾਣਾ ਹੈ ਮਹਿੰਗਾ ਪੈਣਾ ਹੈ ਨਾ 2300-2400 ਰੁਪਏ ਦਾ ਸਾਡਾ ਕੱਪੜਾ ਆਇਆ ਆ ਤੇ 2000-2500 ਸਵਾਈ ਲਊਗਾ ਸ਼ਰਟ ਵੀ ਸੱਚ ਵਿੱਚ ਲੈ ਲੈਣੀ ਆ ਟਾਈ ਵੀ ਲੈਣੀ ਆ ਹਨਾ ਮਤਲਬ 10-12 ਹਜ਼ਾਰ ਚ ਦੁੱਲਾ ਤਿਆਰ ਹੁੰਦਾ ਏ ਅਜੇ ਗੱਡੀ ਵੀ ਤਿਆਰ ਹੋਣੀ ਹੈ ਅਜੇ ਗੱਡੀ ਆਪਣੇ ਵਾਲੀ ਸਜਾਉਣੀ ਹੋਰ ਬ੍ਰਿਜਾ ਹੀ ਆਏ ਇਹਦਾ ਵਿਆਹ ਵਿਖਾਵਾਂਗੇ ਨਾਲੇ ਪਾਵਾਂਗੇ ਭੰਗੜੇ ਤੇ ਲੁੱਡੀ ਪਾਵਾਂਗੇ ਲੁੱਡੀ ਫੁੱਲ ਇੰਜੋਏ ਕਰਾਂਗੇ ਮੈਂ ਤਾਂ ਪਾਉਣਾ ਨਹੀਂ ਆ ਮੈਂ ਤਾਂ ਉੱਥੇ ਸਟੇਜ ਤੇ ਹੋਣਾ ਕਿਉਂ ਸਟੇਜ ਤੇ ਹੋਣਾ ਮਾਮਾ ਸਗਲ ਲਵਾ ਕੇ ਤੇ ਨੱਚੀ ਭੁੜਕੀ ਭਾਬੀ ਨੂੰ ਰਹਿਣ ਦੀ ਉੱਥੇ ਹੀ ਸੱਚ ਭਾਬੀ ਨੂੰ ਵੀ ਲੈ ਨੱਚਾਂਗੇ ਇਕੱਠੇ ਸਾਰੇ ਜਾਣੇ ਨਹੀਂ ਨਹੀਂ ਇਕੱਲੇ ਯਾਰ ਇਕੱਲੇ ਭਾਬੀ ਨੂੰ ਨਹੀਂ ਭਾਬੀ ਨਹੀਂ ਵਲੌਗ ਵੇਂਦੇ ਹੀ ਮਾਮਾ ਸ਼ਰਮਾ ਆ ਗਿਆ ਸ਼ਰਮਾ ਆ ਗਿਆ ਭਾਬੀ ਹੁਣੀ ਵਲੌਗ ਵੇਂਦੇ ਮੈਨੂੰ ਪਤਾ ਆ ਦੱਸਦੇ ਪਏ ਸੀ ਮੈਨੂੰ ਅੱਛਾ ਸੋ ਭਾਬੀ ਜੀ ਅਸੀਂ ਤੇ ਕਰਦੇ ਪਏ ਜੇ ਫੁੱਲ ਤਿਆਰ ਆ ਮੁੰਡੇ ਦਾ ਕੋਟ ਪੈਂਟ ਲੈ ਲਿਆ ਆ ਫੜੇ ਮੁੱਤੇਰਾ
ਸਟੀਅਰਿੰਗ ਤੋਂ ਲਾ ਕੇ ਭੁੱਖਿਆ ਖਾ ਗਿਆ ਸਾਰਾ। ਆ ਵੇ ਕੀ ਕੀਤਾ, ਚੂਹਿਆ ਚੂਹਿਆ ਸੁੱਟਤਾ ਹੀ ਹੁਣ ਬਾਹਰ ਸਬੂਤ ਨਾ ਦੇਵੇ। ਭੁੱਖ ਲੱਗੀ ਭਰਾ, ਭੁੱਖ ਲੱਗੀ ਤੇ ਸਟੀਅਰਿੰਗ ਹੀ ਖਾ ਜਾ ਫਿਰ। ਹੈ ਹੋਰ ਖਾਈ ਆ, ਹੁਣ ਪਵਾ ਕੇ ਤੇ ਮੈਨੂੰ ਆ ਨਵਾਂ ਲੈ ਲਈ 100 ਰੁਪਏ ਜਿਹੜਾ ਲੈਣਾ। 100 ਤਾਂ ਪੈਂਦਾ ਹੈ, ਖਾ ਗਿਆ ਜੀ ਭੁੱਖਾ ਸਾਰਾ ਹੀ ਆ। ਚਲੋ ਜੀ 3 hours later। ਸੋ ਗਾਈਸ, ਅਸੀਂ ਕੁੱਤਿਆਂ ਵਾਂਗੂ ਫਿਰੇ ਹੋਣੇ ਮੇਰੇ ਹਿਸਾਬ ਨਾਲ, ਨਾ ਕੁੱਤਿਆਂ ਵਾਂਗੂ ਫਿਰੇ ਆ। ਕੋਈ ਚੀਜ਼ ਸਾਨੂੰ ਪਸੰਦ ਨਹੀਂ ਆਈ, ਮਜ਼ਾ ਜਿਹਾ ਹੀ ਨਹੀਂ ਆਇਆ, ਤੇ ਹੁਣ ਅਸੀਂ ਚੱਲੇ ਆ ਆਪਣੇ ਆਪਣੇ ਘਰ, ਆਪਣੇ ਆਪਣੇ ਸਜੇ ਤੇ ਮੇਰੇ ਵਾਲੀ ਜਾਣਾ ਹੈ ਨਾ। ਤੇਰੇ ਵਾਲੀ ਆ ਮੈਂ, ਆਹੋ ਮੇਰੇ ਵਾਲੀ ਵੀ ਚੱਲਿਆ ਆ, ਤੇ ਬਾਕੀ ਸ਼ੋਪਿੰਗ ਕਰਦੇ ਆ ਬਾਅਦ ਦੇ ਵਿੱਚ, ਹੁਣ ਚੱਲੇ ਅਸੀਂ ਘਰ। ਤੁਹਾਨੂੰ ਵਲੌਗ ਵਧੀਆ ਲੱਗਾ ਆ ਤੇ ਵਲੌਗ ਨੂੰ ਲਾਈਕ ਕਰ ਦਿਓ, ਤੇ ਕਮੈਂਟਾਂ 'ਚ ਜ਼ਰੂਰ ਦੱਸੋ ਕਿੱਦਾਂ, ਸਬਸਕ੍ਰਾਈਬ ਕਰ ਦਿਓ ਯਾਰ ਤੇਰੀ ਆਹ ਗੱਲ ਸਾਰੇ ਜਣੇ ਬੜੇ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵਾਲਾ ਬਟਨ ਤਾਂ ਐ ਕਸਾ ਦੋ ਯਾਰ, ਦਿਲ ਖੁਸ਼ ਕਰ ਦਿੰਦਾ ਆਹ ਚੀਜ਼ ਕਹਿ ਕੇ। ਤਾਂਹੀਓ ਮੈਂ ਵਲੌਗ ਦੇ ਐਂਡੇ ਤੇ ਕੋਈ ਕਰਾਉਣਾ ਨਾ ਆ, ਦਿਲ ਦਾ ਨੀ ਮਾੜਾ ਸਾਡਾ ਲਵਲੀ ਖਵਾਲੀ ਵਾਲਾ। ਤੇ ਚੈਨਲ ਨੂੰ ਕੀ ਕਰਦੇ ਹੋ, ਸਬਸਕ੍ਰਾਈਬ ਕਰ ਦਿਓ, ਸਬਸਕ੍ਰਾਈਬ ਕਹਿ ਦਿਆ ਜੀ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਤੇ ਕਮੈਂਟਾਂ 'ਚ ਜ਼ਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਵਲੌਗ। ਮਿਲਦੇ ਫਿਰ ਇੱਕ ਨਵੇਂ ਵਲੌਗ ਦੇ ਨਾਲ, ਓਕੇ ਬਾਏ ਬਾਏ, ਸੀ ਯੂ, ਟਾਟਾ ਐਂਡ ਗੁੱਡ ਬਾਏ। ਠੀਕ ਹੈ ਜੀ।